ਅੱਜ ਖੰਘ ਦਾ ਇੱਕ ਦੇਸੀ ਨੁਸਖਾ ਦਸੀਏ। ਦਾਦੀ ਮਾਂ ਦਾ ਨੁਸਖਾ ਬਹੁਤ ਹੀ ਪੁਰਾਣਾ ਤੇ ਬਹੁਤ ਕਾਰਗਰ ਹੈ। ਕੀ ਕਰਨਾ, ਤੁਸੀਂ ਲੈਣਾ ਇੱਕ ਪੈਨ ਦੇ ਵਿੱਚ ਪਾਉਣਾ ਤੁਸੀਂ 1 ਚਮਚਾ ਦੇਸੀ ਘਿਓ ਦਾ, ਉਹਦੇ ਵਿੱਚ ਪਾਉਣਾ ਤੁਸੀਂ 1 ਚਮਚਾ ਖੰਡ ਦਾ, ਮਨ ਕਿ ਸ਼ੂਗਰ ਦਾ ਬਰਾਊਨ ਹੋਈ ਜਾਂ ਵਾਈਟ ਹੋਈ ਡਜ਼ਨਟ ਮੈਟਰ। ਉਹਦੇ ਵਿੱਚ ਤੁਸੀਂ 2 ਡ੍ਰੌਪ ਅਦਰਕ ਦੇ ਜੂਸ ਦੇ ਪਾਉਣੇ ਆ। ਇਸ ਨੂੰ ਚੰਗੀ ਤਰ੍ਹਾਂ ਤੁਸੀਂ ਇਹਨੂੰ ਰਾੜ ਲੈਣਾ ਹੈ। ਇਹ ਬਰਾਊਨ ਹੋ ਜਾਣਾ ਹੈ ਤੇ ਇੱਕ ਸਖਤ ਜੀ ਜਿੱਦਾਂ ਬਣ ਜਾਣਾ ਆ। ਫਿਰ ਜਦੋਂ ਇਹ ਠੰਡਾ ਹੋ ਜਾਵੇ, ਠੰਡਾ ਹੋਣ ਤੋਂ ਬਾਅਦ ਇਸ ਨੂੰ ਤੋੜ ਕੇ ਤੁਸੀਂ ਸਵੀਟ ਮੰਗਰ, ਇੱਕ ਟੌਫੀ ਮੰਗਰ, ਇਹਨੂੰ ਆਪਣੇ ਜਿੱਦਾਂ ਟੰਗ ਤੇ ਰੱਖ ਲੈਣਾ। ਹੌਲੀ ਹੌਲੀ ਇਹਨੂੰ ਤੁਸੀਂ ਚੂਸਦੇ ਰਹਿਣਾ ਤੇ ਇਸ ਨਾਲ ਤੁਹਾਨੂੰ ਖੰਘ ਦਾ ਆਰਾਮ ਆ ਜਾਊਗਾ।